कबीर गर्भ ना कीजिए कबीर गर्भ ना ऐसा गर्भ बुरा
संसार सुखी बसे मस्तीनिया सुखी बसे मस्तीनिया आप निवार करे थले दिसदा होवे ऊपर कोई ना दिसदा होवे तो आखेगा सब तो ऊंचा मैं ही हूं। हुण मसला ये है कि मनुख ऊपर नु देख नहीं रहा, ऊपर भी कोई है। कोई मेरे तो ऊंचा भी है जिन्हों ये पता लग जाए हो गया भी मेरे ऊपर कोई है।
पर मनुख ऊपर देखदा नहीं, केवल थल्ले देखदा है। ते जदों थल्ले देखदा है उदों अपने आप नूं उच्चा समझदा है। बस आ एक फर्क है। आपां जपजी साहिब दी इक पौड़ी दी विचार कीती सी इक वार। निरंकार दे ते मेरे दरमियान विच एक दीवार खड़ी है। असीं क्यों कहने गुरु रब नूं मिलाउंदा आम करके इह शब्दावली है। गुरु रब नूं किवें मिलाउंदा है? क्योंकि दरमियान विचों एक दीवार तोड़ दिंदा है। दीवार तोड़दा है उस दीवार का जिक्र बाणी अंदर गुरु ने कर दिता। कहते हैं इसलिए नहीं है ता नेड़े, पर मेरे उन्दे दरम्यान विच एक रोहों दी पीहित है, दीवार है। बल्कि इत्थों तक लफज कह देता दीवार भी कोई बहुत वड्डी ने चौड़ी ने। गुरबाणी अंदर किसी गल नूं क्लीयर करन वास्ते बड़ियां एग्जाम्पल दित्तियां है। कहन लगे दीवार भी कोई बहुत वड्डी नहीं, बल्कि लंबीरी के पाक पार दो। जी पबीरी होंगी है जी फुल फिरती, इनका जेड़ा खंभ है बड़ा पतला होंगे, हर पार दिसदा है। रब ते मेरे दरम्यान विच जिहड़ी दीवार है ना बड़ी पतली है, बड़ी बरीक है, ते पमेरी दे पत्ते वर्गी है। ओ देखा मैं जिन्नी चौड़ी ते तेरे कोल ओ ही नहीं टुट रही। उसे दीवार ने मेरे ते रब विच दूरी पैदा की हुई है। मैनू रब वेखण नहीं दिंदी, मिलण नहीं दिंदी। गुरबाणी आती दूर है तो नेड़े ज
जपजी साहब की उस पौड़ी ने सारा खोल के खुलासा कर दिया। कहने लगे वो दीवार टूट दी कि नहीं, पहले टूट सी सवाल जवाब दे दिता। कह लगे हां तशना कि टूटे हुक्म रजाई चलना नाल ही इलाज भी दस दिता। सवाल है जदों मनुख ये समझ लै के हुक्म विच चलना है तो किन्दे हुक्म विच चलना है, कोई मेरे तुच्चा है क्योंकि हर सवाल विचों नवा सवाल पैदा होता जाता है क्योंकि मनुख उन्दे हुक्म विच ही चलता है जिन्हों अपने आप तो वड्डा समझता है। मैं हुक्म विच रहना है। अच्छा फिर जेड़ी चीज का हंकार पैदा हो पैदा होनी है उन्हों की गिनती भी कर देती हुक्मी होवन आकार हुक्म ना कहे हुक्मी होवन जी हुक्म मिले वडे ही है जिंदा मनुख नू गर्भ हो जाता है क्योंकि हंकार का गर्भ का संबंध भी वडियाइयां नाल है। गुरु ने बाणी विच आखी है गर्भ जिन्ना वडियाइयां जदों भी मनुख नू हंकार हुंदा है गर्भ हुंदा है किसी ना किसी वडियाई करके हुंदा है जिहड़ी चीज दूजे नालों मेरे कोल ज्यादा वड्डी है वो मेरी बड़ी आई है। सतगुरु बड़ा कर चलाइए जिस विच वड्डियां वड्डियां क्योंकि वड्याई जिंदे कोल वड्डी है वो समझदा मैं वड्डा। रब दे गुरु दे संबंध विच भी इहो गल आखी गई हुण जदों मनुख अपने आप विच समझदा है भी जो कुछ मेरे कोल है दूजे नालों वड्डा है बस उथों वड्याई शुरू हो जांदी हंकार शुरू हो जांदा। गुरु ने आख्या गर्भ जिन्ना वड्याइया तन जोबन आगा ऐसे मनुख दा जीवन की है खाली चले तनीशो रब तो सकते रह जाते क्योंकि वो अपने तो उच्चे ऊपर बैठे हुए रब नू नहीं देख सकते। खाली चले तनीशों वो अपने आप नू ही टिब्बे वांग उच्चा समझी फिरते ने वे धरती विचों टिब्बा जड़ा है ना वो उच्ची थान हुंदा उच्ची थान नू उप्पर टिब्बा आखदे कहिंदे ने बारिश तां पैंदी है मियां हो मीह पैंदा पर क्योंकि टिब्बे उच्ची थां ते हुंदे ने अपने आप नू धरती नालों उच्चा समझदे ने ओह बारिश पई मीह पिया जिहड़ा बारिश मीह टिब्बे ते पिया सी ओह भी नीवी धरती ते चला गया ओह फिर खाली दे खाली रह गया खाली चले तनीशों टिब्बे ज्यो मिया हो कहन लगे बस इन्दे लई इको तरीका है कि मनुख समझे कि जो कुछ मैनू वड्याइयां मिलियां ने ओ अपनियां नहीं मेरियां अपनियां नहीं
ਕਿਸੇ ਨੇ ਦਿੱਤੀਆਂ ਨੇ। ਜਦੋਂ ਕਿਸੇ ਨੂੰ ਦਿੱਤੀਆਂ ਦਾ ਮਸਲਾ ਆਏਗਾ ਫਿਰ ਉਹ ਦੇਣ ਵਾਲਾ ਆਪਣੇ ਆਪ ਤੋਂ ਉੱਚਾ ਮੰਨਣਾ ਪਏਗਾ। ਮੰਗਤਾ ਤੇ ਨਹੀਂ ਦਾਤਾ ਦੇ ਸਾਹਮਣੇ ਕਹਿ ਸਕਦਾ ਮੈਂ ਤੇਰੇ ਨਾਲੋਂ ਵੱਡਾ। ਅਜੇ ਤੱਕ ਮਨੁੱਖ ਕੋਲ ਜਿੰਨੀਆਂ ਵਡਿਆਈਆਂ ਨੇ ਉਹ ਆਪਣੀਆਂ ਸਮਝ ਰਿਹਾ ਤੇ ਗੁਰੂ ਇਹ ਸਮਝਾਉਣਾ ਚਾਹੁੰਦੇ ਨੇ ਕਿ ਵੀ ਭਲਿਆ ਇਹ ਜਿਹੜੀਆਂ ਵਡਿਆਈਆਂ ਨੇ ਤੇਰੀਆਂ ਨਹੀਂ। ਹੁਕਮ ਮਿਲੇ ਵਡਿਆਈ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ ਹੁਕਮੀ ਤੁਮ ਨੀਚ ਹੁਕਮ ਲੇਖ ਦੁੱਖ ਸੁਖ ਪਾਈ ਲਫ਼ਜ਼ ਤਾਂ ਇੱਕ ਹੁਕਮ ਦਾ ਹੁਣ ਜਿਹੜਾ ਹੁਕਮ ਦੇ ਥੱਲੇ ਹੈ ਹਾਕਮ ਤੋਂ ਨੀਵਾਂ ਹੈ। ਜੇ ਉਹ ਇਹ ਸਮਝਦਾ ਹੈ ਕਿ ਮੈਂ ਕਿਸੇ ਦੇ ਹੁਕਮ ਥੱਲੇ ਨਹੀਂ ਫਿਰ ਹੋਊਂਗੀ ਇਹਦਾ ਨਾਂ ਗਰਬ ਹੈ। ਗੁਰੂ ਨੇ ਇੱਥੋਂ ਤੱਕ ਕਹਿ ਦਿੱਤਾ ਕਹਿਣ ਲੱਗੇ ਮਨੁੱਖ ਹੰਕਾਰ ਦੇ ਵਿੱਚ ਆ ਕੇ ਚੰਗੇ ਤੋਂ ਚੰਗੇ ਕਰਮ ਕਰਦਾ ਚਲਾ ਜਾਏ ਛੋਟੀਆਂ ਛੋਟੀਆਂ ਗੱਲਾਂ ਦਾ ਗਰਬ ਹੰਕਾਰ ਸਾਡੀ ਜ਼ਿੰਦਗੀ ਵਿੱਚ ਕੰਮ ਕਰ ਰਿਹਾ। ਕਈ ਵਾਰ ਮੈਂ ਦੇਖਦਾ ਕਪੈਸਿਟੀ ਨਹੀਂ ਹੁੰਦੀ ਪਰ ਗੁਰਦੁਆਰੇ ਦੀ ਉਗਰਾਹੀ ਵੀ ਸ਼ੁਰੂ ਹੋਵੇ ਨਾ ਤੇ ਇਹ ਸੋਚੀ ਪੈ ਜਾਂਦਾ ਵੀ ਆਹ ਮੇਰੇ ਨਾਲ ਦੇ ਨੇ ਇੰਨੀ ਦਿੱਤੀ ਹੈ ਭਾਵੇਂ ਮੇਰੇ ਕੋਲ ਨਹੀਂ ਦੇਣ ਜੂਗਾ ਪਰ ਮੇਰਾ ਹੰਕਾਰ ਤਾਂ ਪੂਰਾ ਹੁੰਦਾ ਵੀ ਮੈਂ ਇਹਦੇ ਨਾਲੋਂ ਕੁਝ ਜ਼ਿਆਦਾ ਦੇਵਾਂ। ਉਹਦਾ ਦਾਨ ਵੀ ਜਿਹੜਾ ਹੈ ਹੰਕਾਰ ਦੇ ਅਧੀਨ ਹੈ। ਗੁਰਦੁਆਰੇ ਦੇ ਰਿਹਾ ਪਰ ਆਹ ਕੰਮ ਸਮਝਿਤ ਕਰ ਰਿਹਾ ਹੈ। ਗੁਰੂ ਨੂੰ ਰਾਣੀ ਅੰਦਰ ਕੁਝ ਐਗਜ਼ਾਮਪਲ ਦਿੱਤੀਆਂ ਨੇ ਕਹਿੰਦੇ ਨੇ ਐਸਾ ਗਰਬ ਬੁਰਾ ਸੰਸਾਰ ਐਸਾ ਗਰਬ ਬੁਰਾ ਸੰਸਾਰ ਜਿਸ ਗੁਰ ਮਿਲੇ ਤਿਸ ਗਰਬ ਨਿਵਾਰ। ਗੁਰੂ ਦੇ ਮਿਲਣ ਦੀ ਨਿਸ਼ਾਨੀ ਕੀ ਉਹ ਅੰਦਰੋਂ ਹਾਂ ਦਾ ਗਰਬ ਦਾ ਜਿਹੜਾ ਰੋਗ ਹੈ ਉਹਨੂੰ ਖਤਮ ਕਰਦਾ। ਹੁਣ ਦੇ ਜਿਹੜੇ ਐਗਜ਼ਾਮਪਲ ਕਹਿੰਦੇ ਨੇ ਬਲ ਰਾਜਾ ਬਲ ਰਾਜਾ ਮਾਇਆ ਅੰਕਾਰੀ ਜਗਨ ਕਰੇ ਭੋਪਾਲ ਅਫਾਰ ਬਿਨ ਗੁਰ ਪੁੱਛੇ ਜਾਏ ਪਿਆਰੀ। ਰਾਜੇ ਦਾ ਮਿਥਾਸ ਹੈ ਮਿਥਾਸਿਕ ਇੱਕ ਐਗਜ਼ਾਮਪਲ ਦੇ ਉਹਨੂੰ ਵੀ ਇੰਨਾ ਹੰਕਾਰ ਹੈ ਕਿ ਮੇਰੇ ਦਰਵਾਜ਼ੇ ਤੋਂ ਕੋਈ ਖਾਲੀ ਚਲਾ ਜਾਏ ਹੈ। ਇਹ ਤਾਂ ਮੇਰੀ ਹੋਂ ਨੂੰ ਮੇਰੀ ਦੌਲਤ ਨੂੰ ਮੇਰੀ ਸ਼ਕਤਾ ਨੂੰ ਚੈਲੰਜ ਹੈ ਖਾਲੀ ਨਹੀਂ ਜਾਣਾ ਚਾਹੀਦਾ। ਹੁਣ ਉਹਦੇ ਇਸ ਚੈਲੰਜ ਨੂੰ ਕਬੂਲਦੇ ਆ ਬਾਵਨ ਰੂਪੀ ਆਇਆ ਮੈਂ ਐਗਜ਼ਾਮਪਲ ਵਜੋਂ ਉਸ ਸੰਕੇਤ ਵਿੱਚ ਦੱਸ ਕੇ ਉਹਨੂੰ ਹਾਲਾਂਕਿ ਸ਼ੁਕਰ ਪ੍ਰੋਤ ਕਹਿ ਸਮਝਾ ਰਿਹਾ। ਭਾਈ ਗੁਰਦਾਸ ਨੇ ਇਸ ਕਹਾਣੀ ਨੂੰ ਮਿਥਾਸ ਆਪਣੀ ਉਸ ਕਹਾਣੀ ਨੂੰ ਸਪਸ਼ਟ ਕੀਤਾ। ਸ਼ੁਕਰ ਪ੍ਰੋਹਤ ਕਹਿ ਸਮਝਾ ਰਿਹਾ ਜਿਹੜਾ ਸ਼ੁਕਰ ਪ੍ਰੋਹਤ ਹੈ ਗੁਰੂ ਹੈ ਦਾਨਵਾਂ ਦਾ ਉਹਨੂੰ ਸਮਝਾਉਂਦਾ ਹੈ ਕਿ ਇਹਨੂੰ ਸਧਾਰਨ ਮੰਗਤਾ ਨਾ ਸਮਝੀ ਕਿਤੇ ਇਹਦਾ ਵੀ ਦਾਤਾ ਨਾ ਬਣਨ ਦੀ ਕੋਸ਼ਿਸ਼ ਕਰੀ। ਸ਼ੁਕਰ ਪ੍ਰੋਤ ਕਹਿ ਸਮਝਾ ਪਰ ਗੱਲ ਨਹੀਂ ਮੰਨਦਾ
ਬਾਦਰ ਬੁੱਢਾ ਰਾਜ ਭਾਗੋਆ ਮੇਰੇ ਮੇਰੇ ਪਾਸ ਹੁਣ ਇੱਕ ਕਹਾਣੀ ਅਸੀਂ ਅਕਸਰ ਆਮ ਸੁਣਨੇ ਉਹ ਅਗਲੀ ਲਾਈਨ ਵਿੱਚ ਉਹਦੀ ਐਗਜ਼ਾਮਪਲ ਦਿੱਤੀ ਹਰੀ ਚੰਦ ਹਰੀ ਚੰਦ ਦਾਨ ਕਰੇ ਜਸ ਲੈ ਹੁਣ ਹਰੀ ਚੰਦ ਵੀ ਆਪਣੇ ਆਪ ਨੂੰ ਦਾਤਾ ਖਵਾਉਂਦਾ ਰਾਜਾ ਹਰੀ ਚੰਦ ਬੜੀ ਪੁੱਤਰ ਸੁਖ ਉਹ ਇਸ ਗੱਲ ਦਾ ਜਸ ਲੈਂਦਾ ਵਡਿਆਈ ਲੈਂਦਾ ਕਿ ਹਰੀ ਚੰਦ ਦੇ ਦਰਵਾਜ਼ੇ ਤੋਂ ਕੋਈ ਖਾਲੀ ਨਹੀਂ ਜਾ ਸਕਦਾ ਜੋ ਮੰਗੇ ਉਸਨੂੰ ਮਿਲਦਾ ਉਹਦੇ ਮਨ ਚ ਵੀ ਇਹ ਹੋਵੇ ਕਿ ਹਰੀ ਚੰਦ ਦੇ ਦਰਵਾਜ਼ੇ ਤੋਂ ਕੋਈ ਮੰਗਤਾ ਖਾਲੀ ਚਲਾ ਜਾਏ ਇਹਦਾ ਮਤਲਬ ਆਪਣੀ ਵਡਿਆਈ ਸਭ ਤੋਂ ਉੱਚੀ ਸਮਝਦਾ ਇਹ ਨਹੀਂ ਸਮਝਦਾ ਕਿ ਹਰੀ ਚੰਦ ਨੂੰ ਇਸ ਯੋਗ ਕਿੰਨੇ ਬਣਾਇਆ ਉੱਪਰ ਨਹੀਂ ਦੇਖਦਾ ਥੱਲੇ ਦੇਖਦਾ ਆਹ ਚੀਜ਼ ਸਮਝਾਉਣਾ ਚਾਹੁੰਦੇ ਨੇ ਕਿ ਮਨੁੱਖ ਉੱਪਰ ਕਿਉਂ ਨਹੀਂ ਦੇਖਦਾ ਮੇਰੇ ਤੋਂ ਵੱਡਾ ਵੀ ਕੋਈ ਹੈ ਉੱਪਰ ਤੋਂ ਮਤਲਬ ਇਹ ਨਹੀਂ ਕਿ ਅਸਮਾਨ ਵੱਲ ਮਾਰੋ ਮੇਰੇ ਤੋਂ ਉੱਪਰ ਵੀ ਕੋਈ ਹੈ ਮੇਰੇ ਤੋਂ ਵੱਡਾ ਵੀ ਕੋਈ ਹੈ ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ ਹੁਣ ਗੁਰੂ ਇਹ ਸਮਝਾਉਣਾ ਚਾਹੁੰਦਾ ਮਨੁੱਖ ਦੀ ਜ਼ਿੰਦਗੀ ਵਿੱਚ ਜੀਵਨ ਵਿੱਚ ਇੱਕ ਦੌੜ ਹੈ ਕਿ ਦੁਨੀਆਂ ਦਾ ਹਰ ਮਨੁੱਖ ਮੇਰੇ ਤੋਂ ਛੋਟਾ ਹੋਵੇ ਅੱਜ ਦੀ ਦੌੜ ਵੀ ਹੋਈ ਹੈ ਕਈ ਵਾਰ ਮਨੁੱਖ ਛੋਟੇ ਨਾਲ ਸੰਬੰਧ ਨਹੀਂ ਰੱਖਦਾ ਜਿਹੜਾ ਬਾਬਾ ਕਬੀਰ ਜੀ ਦਾ ਪਹਿਲਾ ਸਲੋਕ ਹੈ ਉਹ ਇਸ ਗੱਲ ਦੀ ਸਫਲ ਨਹੀਂ ਕਹਿੰਦੇ ਨੇ ਕਬੀਰ ਗਰਬ ਨਾ ਕੀਜੀਏ ਉੱਚਾ ਦੇਖ ਆਵਾਸ ਮੇਰੀ ਬਿਲਡਿੰਗ ਜਿੱਥੇ ਮੈਂ ਰਹਿਣਾ ਬੜੀ ਉੱਚੀ ਕਈ ਮੰਜ਼ਿਲਾਂ ਦੀ ਬਣੀ ਹੋਈ ਹੈ ਔਰ ਇਸ ਚੀਜ਼ ਨੂੰ ਅੱਜ ਪੱਠੇ ਪਾਏ ਜਾ ਰਹੇ ਨੇ ਅੱਗੇ ਨਹੀਂ ਸੀ ਪੁਰਾਣੇ ਸ਼ਹਿਰ ਵੇਖੋ ਪੁਰਾਣੀਆਂ ਵਸੋਂ ਜਿਹੜੀਆਂ ਨੇ ਉਹਨਾਂ 'ਚ ਜਾਓ ਉੱਥੇ ਇੱਕ ਗਰੀਬ ਦਾ ਇੱਕ ਮੰਜ਼ਿਲ ਦਾ ਕੋਠਾ ਵੀ ਉੱਥੇ ਨਾਲ ਹੁੰਦਾ ਸੀ ਜੇ ਕੋਈ ਅਮੀਰ ਹੋ ਗਿਆ ਤਾਂ ਉਹ ਆਪਣੀ ਹਵੇਲੀ ਵੀ ਬਣਾਉਣਾ ਚਾਹੀਦਾ ਮਕਾਨ ਦਾ ਕੋਈ ਸਿਸਟਮ ਇਹ ਨਹੀਂ ਸੀ ਵੀ ਵੱਡੇ ਮਕਾਨ ਦੇ ਨਾਲ ਵੱਡਾ ਹੀ ਮਕਾਨ ਹੋਣਾ ਚਾਹੀਦਾ ਪੁਰਾਤਨ ਸ਼ਹਿਰ ਅੱਜ ਵੀ ਜਾ ਕੇ ਦੇਖ ਸਕਦੇ ਬਲਕਿ ਮੈਂ ਤਾਂ ਇੱਕ ਵਾਰ ਕਿ ਕਿਸੇ ਸਭ ਤੋਂ ਨਜ਼ਦੀਕੀ ਰਿਸ਼ਤੇਦਾਰੀ ਹੁੰਦੀ ਹੈ ਪੜੋਸੀ ਭਰਾ ਵੀ ਕਈ ਵਾਰ ਦੂਰ ਬੈਠਾ ਹੋਵੇ ਦੁੱਖ ਵੇਲੇ ਨਹੀਂ ਪਹੁੰਚ ਸਕਦਾ ਮਦਦ ਨਹੀਂ ਕਰ ਸਕਦਾ ਅਚਾਨਕ ਕੋਈ ਵਿਪਤਾ ਪੈ ਜਾਏ ਦੁੱਖ ਤਕਲੀਫ ਆ ਜਾਏ ਤਾਂ ਗੁਆਂਢੀ ਸਭ ਤੋਂ ਪਹਿਲਾਂ ਬੜਦਾ ਤੇ ਖਾਸ ਕਰਕੇ ਗਰੀਬ ਗੁਆਂਢੀ ਜਿਹੜਾ ਉਹ ਅਮੀਰ ਦੀ ਖੁਸ਼ਾਮਦ ਲਈ ਛੇਤੀ ਪਹੁੰਚਦਾ ਹੁਣ ਦੋਨੋਂ ਚੀਜ਼ਾਂ ਗਈਆਂ ਗੁਆਂਢੀ ਗਰੀਬ ਰਿਹਾ ਨਹੀਂ ਹੁਣ ਤੁਸੀਂ ਦੇਖਦੇ ਹੋ ਜਿਹੜੀ ਕਲੋਨੀ ਜਿਸ ਏਰੀਏ ਵਿੱਚ ਜਿੱਡੇ ਵੱਡੇ ਮਕਾਨ ਬਣਨੇ ਨੇ ਸਾਰੇ ਹੀ ਓਡੇ ਬਣਨੇ ਨੇ ਇਹ ਨਹੀਂ ਵੀ ਇੱਕ 500 ਦਾ ਮਕਾਨ ਹੈ ਦੂਜਾ ਵੀ 500 ਦਾ ਹੋਵੇ ਜਾਂ 100 ਦਾ ਹੋਵੇ ਜਾਂ 50 ਗਜ਼ ਦਾ ਹੋਵੇ ਨਹੀਂ ਅੱਜ ਕੱਲ੍ਹ ਦੇ ਨਿਯਮਾਂ ਮੁਤਾਬਕ ਗਵਰਨਮੈਂਟ ਪਾਸ ਹੀ ਉਹ ਕਲੋਨੀ ਕਰਦੀ ਹੈ ਜਿੱਥੇ ਪਹਿਲਾ ਨਕਸ਼ੇ ਪਾਸ ਕਰਦੀ ਵੀ ਇੱਥੇ ਸਾਰੇ ਪਲੋਟ ਇੱਕੋ ਜਿਹੇ ਕੱਟੇ ਜਾਣਗੇ ਕਿਉਂਕਿ ਗਰੀਬ ਤੇ ਅਮੀਰ ਦੀ ਸਾਂਝ ਨਹੀਂ ਰਹੀ ਕਿਉਂ ਕਿਉਂ ਨਹੀਂ ਰਹੀ ਕਿਉਂਕਿ ਅਮੀਰ ਗਰੀਬ ਨੂੰ ਦੇਖਣਾ ਨਹੀਂ ਚਾਹੁੰਦਾ ਸਾਂਝ ਦਾ ਰਿਸ਼ਤਾ ਟੁੱਟ ਗਿਆ ਹੁਣ ਗੁਰੂ ਇਹ ਗੱਲ ਕਹਿੰਦੇ ਨੇ ਕਿਉਂਕਿ ਹਰੀ ਚੰਦ ਦਾਨ ਕਰੇ ਜਸ ਲੇਵੇ ਉਹਦੇ ਮਨ ਅੰਦਰ ਵੀ ਇਹ ਹੈ ਕਿ ਮੈਂ ਵੱਡਾ ਹਾਂ ਮੈਨੂੰ ਕੋਈ ਆਪਣੇ ਤੋਂ ਵੱਡਾ ਨਹੀਂ ਦਿਸਣਾ ਚਾਹੀਦਾ ਪੈ ਗਿਆ ਬਿਪਤਾ ਵਿੱਚ ਇਹ ਵੱਡੇ ਖੁਆਨ ਦੀ ਬਿਪਤਾ ਹੀ ਸੀ ਨਾ ਵੀ ਜੇ ਉਹਨੇ ਸਿਰ ਮੰਗਿਆ ਸਰੀਰ ਉੱਥੇ ਭੇਜ ਕਰਤਾ ਮੇਰੇ ਦਰਵਾਜ਼ੇ ਤੋਂ ਖਾਲੀ ਨਹੀਂ ਜਾਣਾ ਚਾਹੀਦਾ ਮੈਂ ਵੀ ਕਿਹਾ ਪੂਰਾ
हालांकि जिंदगी गुलाम करन ले नहीं सी, सेवा करन ले, दुख दे दुखी दे साथ देन ले सी, ना के एक गुलाम करन ले। पर गुरु ने बाणी में चाके हरि चंद दान करे जस ले बिन गुर अंत ना पावे। एक अहंकार गर बल्कि सबरू ने बाणी अंदर एक था बड़ी खूबसूरत गल आखी, ये गर्व है कि ये अहंकार है कि कोट कर्म करे रोड़ा चंगे कम करता है, अखंड पाठ की लड़ियां चला दिंदा है, गुरुद्वारे स्थान विच बढ़ चढ़ के हिस्सा पाउंदा है। पर एक ख्याल मन विच आ रहा है कि किसी थां ते भी मैं दूजे नालों नीवा ना होवां, तो गुरु ने बाणी विच कह दिता करता रहा नितनेम। पर ये कह रहा है भी दुखी दूजे ते पंज बाणियों का कर दे मैं सत का करना, दस ये रहा है कि मैं महापुरुष पुराने की गल कर ना पंजी ना एक सौ एक जपजी साहब का पाठ रोज करता सी, सोचता भी एक सौ एक जपजी साहब का पाठ करने वास्ते किन्ना समा चाहिए जी, वह समय ना पूरा हो गई तो फिर इनका मतलब वो पाठ नहीं करता, समझता नहीं, अखर गिणता, क्योंकि एक सौ एक अखर नाल उनकी हौं पट्ठे पैंदे ने क्योंकि दूजे नहीं कर सकते। तो गुरु ने बाणी विच आखिया कहन लगे स्पष्ट की कर भी मनुख तपस्या कर रहा है, एक नहीं दो नहीं अनेक तपस्या कर तरह तरह के दुख भोग के जल धारे करने भी तपस्या, झूड़िया तापनिया भी तपस्या, औकड़ा झाल झाल के रब न प्रसन्न करता करना चाहता, पर एक हौ मन विच कर पैदा हो रही है कि मेरे वर्गा तपस्वी कोई नहीं। जवाब की मिल रहे नरक सुख फिर फिर अवतार है, उन्हें कोई नरक स्वर्ग की जात नाल तपस्या नहीं की, बल्कि गुरु ने बाणी अंदर एक था इथों तक कह दिता, कह लगे कोई मनुख कर्म करे ते गर्व अहंकार नाल करे, अहम बुद्ध अहंकार परी बुद्धि, अहम बुद्ध कर्म कमावे, जे अहंकार परी बुद्धि नाल कर्म करदा ते कहंदे ने उनदा कीता होया कर्म चंगे कर्म जिहड़े ने उन्हां दी हालत की हुंदी है, ग्रह बालू बालू कंदने रेत नूं ओह मन नूं रेत दा घर उसार रहा है। गुरबाणी दा फैसला है जिहड़ा हंकार भरी बुद्धि नाल अहं लई हौमे दे ख्याल नाल गर्व दे नाल कोई चंगे काम तपस्या आदिक बाणी सिमरन आदिक भी करता, मैं एक बार कीती सी सवेरे उठा 3 बजे इस ख्याल नाल के मैं नितनेम करांगा, पर नाल नाल गुआंढी वाल देख रहा इंदे इंदी लाइट जगी है कि नहीं, कहवांगा भी मैं 9 बजे उठा सी सुता पिया सी,
ਉਹ ਦੂਜੇ ਦੀ ਬਾਰੀ ਇਸ ਲਈ ਦੇਖ ਰਿਹਾ ਕਿ ਇਹ ਕਹਿ ਸਕਾਂ ਮੈਂ ਤੇ ਉੱਠ ਖੜਿਆ ਸਾਂ ਇਹ ਸੁੱਤਾ ਪਿਆ ਸੀ। ਗੁਰੂ ਨੇ ਬਾਣੀ ਵਿੱਚ ਆਖਿਆ ਕਹਿਣ ਲੱਗੇ ਜੇ ਅਹੂੰ ਬੁੱਧ ਕਰਮ ਕਮਾਵਣੇ ਗ੍ਰਹਿ ਬਾਲੂ ਭਾਵ ਰੇਤ ਦਾ ਘਰ ਹੈ। ਉਹ ਚੰਗੇ ਕਰਮ ਵੀ ਜਿਹੜੇ ਨੇ ਘਰ ਜ਼ਰੂਰ ਹੈ ਪਰ ਰੇਤ ਦਾ ਘਰ ਹੈ ਤੇ ਜਿਵੇਂ ਰੇਤ ਦਾ ਘਰ ਜਿਹੜਾ ਹੈ ਨੀਰ ਵਿੱਚ ਭਾਵ ਪਾਣੀ ਵਿੱਚ ਰੁੜ ਜਾਂਦਾ ਹੈ ਇਸੇ ਤਰ੍ਹਾਂ ਹੋਂ ਦਾ ਇੱਕ ਐਸਾ ਜ਼ਲਜ਼ਲਾ ਆਵੇਗਾ ਜਿਹਦੇ ਨਾਲ ਇਹਦਾ ਇਹ ਗ੍ਰਹਿ ਬਾਲੂ ਜਿਹੜਾ ਹੈ ਰੇਤ ਦਾ ਘਰ ਰੁੜ ਜਾਏਗਾ ਉਹਨੇ ਕੰਮ ਨਹੀਂ ਆਉਣਾ। ਅਹੂੰ ਬੁੱਧ ਕਰਮ ਕਮਾਵਣੇ ਗ੍ਰਹਿ ਬਾਲੂ ਨੀਰ ਵਹਾਵਣੇ ਨੀਰ ਨਾਲ ਰੁੜ ਗਿਆ। ਹੁਣ ਇਹੋ ਗੱਲ ਬਾਬਾ ਕਬੀਰ ਸਮਝਾਉਣਾ ਚਾਹੁੰਦਾ। ਹੁਣ ਦੇਖਣਾ ਇਹ ਕਿ ਗਰਬ ਜਾਂ ਹੰਕਾਰ ਮਨੁੱਖ ਨੂੰ ਕਿਹੜੀ ਕਿਹੜੀ ਚੀਜ਼ ਤੇ ਅਕਸਰ ਹੁੰਦਾ ਹੈ ਕਿਉਂਕਿ ਲਗਾਤਾਰ ਕੁਝ ਸਮੇਂ ਤੋਂ ਬਾਬਾ ਕਬੀਰ ਜੀ ਦਾ ਇਸ ਵਿਸ਼ੇ ਨੂੰ ਛੋਹਣਾ ਵੱਖ ਵੱਖ ਚੀਜ਼ਾਂ ਦਾ ਉਦਾਹਰਣ ਦੇ ਕੇ ਉਹ ਇਹ ਸਮਝਾਉਣਾ ਚਾਹੁੰਦੇ ਨੇ ਕਿ ਮਨੁੱਖ ਨੂੰ ਕਿਹੜੀ ਕਿਹੜੀ ਚੀਜ਼ ਦਾ ਆਮ ਕਰਕੇ ਹੰਕਾਰ ਗਰਬ ਹੁੰਦਾ ਹੈ। ਕਹਿੰਦੇ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਹੈ ਸੰਪਦਾ ਦਾ ਆਪਣੀ ਜਾਇਦਾਦ ਦਾ ਮਹਾਲ ਮਾੜੀਆਂ ਦਾ। ਬਾਬਾ ਫਰੀਦ ਨੇ ਵੀ ਬਹੁਤ ਸਮੇਂ ਇਸੇ ਗੱਲ ਨੂੰ ਛੇੜਿਆ। ਫਰੀਦਾ ਮੰਡਪ ਮਾੜੀਆਂ ਉਹ ਸਾਰਿਆਂ ਦੇ ਵੀ ਗਏ ਗੱਲ ਕਦੀ ਤੂੰ ਸਮਝਿਆ ਜਿਨ੍ਹਾਂ ਨੇ ਐਡੇ ਐਡੇ ਮਹਾਲ ਤੇ ਕਿਲੇ ਉਹ ਸਾਰੇ ਨੇ ਉਹ ਅੱਜ ਬੈਠੇ ਜੇ ਉਹ ਸਾਰਨ ਵਾਲੇ ਚਲੇ ਗਏ ਫਰੀਦਾ ਮੱਡੋ ਮਾੜੀਆਂ ਉਹ ਸਾਰੇ ਦੇ ਵੀ ਗਏ ਪੂਰਾ ਸੌਦਾ ਕਰ ਗਏ ਗੋਰੀ ਆਏ ਪਏ ਉਹ ਵੀ ਕਮਰਿਆਂ ਵਿੱਚ ਪੈ ਗਏ। ਮੈਂ ਇੱਕ ਵਾਰ ਕੀਤੀ ਸੀ ਕਹਾਵਤ ਬਣੀ ਹੋਈ ਸਮਝ ਲਓ ਜਾਂ ਇਤਿਹਾਸ ਦਾ ਹਿੱਸਾ ਮਿਥਿਹਾਸ ਦਾ ਹਿੱਸਾ ਸਮਝ ਲਓ। ਕਹਿੰਦੇ ਨੇ ਸਿਕੰਦਰ ਜਦੋਂ ਸੰਸਾਰ ਤੋਂ ਗਿਆ ਬਾਦਸ਼ਾਹ ਸਿਕੰਦਰ ਉਹਦੀ ਮਾਂ ਵਿਰਲਾਪ ਕਰਦੀ ਹੋਈ ਕਬਰਸਤਾਨ ਵੱਲ ਦੂਜੇ ਦਿਨ ਫਿਰ ਜਾਂ ਪੁੱਤਰ ਦੀ ਯਾਦ ਵਿੱਚ ਗਈ ਸਿਕੰਦਰ ਸਿਕੰਦਰ ਕਹਿ ਕੇ ਆਵਾਜ਼ਾਂ ਦੇ ਰਹੀ ਸੀ ਸਿਕੰਦਰ ਸਿਕੰਦਰ ਕਹਿ ਕੇ ਆਵਾਜ਼ਾਂ ਦੇ ਰਹੀ ਸੀ। ਕਹਿੰਦੇ ਨੇ ਕਬਰਸਤਾਨ ਵਿੱਚੋਂ ਆਵਾਜ਼ ਆਈ ਭਾਵੇਂ ਜਜ਼ਬਾਤੀ ਵਿਚਾਰ ਸਨ ਪਰ ਉਹ ਸਮਝਣ ਲਈ ਨੇ ਆਵਾਜ਼ ਆਈ ਮਾਂ ਕਿਸ ਸਿਕੰਦਰ ਨੂੰ ਆਵਾਜ਼ਾਂ ਮਾਰਨੀ ਹੈ ਕਿਸ ਸਿਕੰਦਰ ਨੂੰ ਆਵਾਜ਼ਾਂ ਮਾਰਨੀ। ਮਾਂ ਨੇ ਆਖਿਆ ਬੜਾ ਭੋਲਾ ਹੈ ਸਿਕੰਦਰ ਬਹੁਤੇ ਹੋ ਗੁਜ਼ਰਨੇ ਨੇ ਸਿਕੰਦਰ ਮੇਰਾ ਸਿਕੰਦਰ ਜਿਹਦੇ ਵਰਗਾ ਹੋਰ ਕੋਈ ਨਹੀਂ। ਉਸ ਸਿਕੰਦਰ ਨੂੰ ਆਵਾਜ਼ਾਂ ਮਾਰਦੀ ਤੇ ਕਬਰਸਤਾਨ ਦੀ ਆਵਾਜ਼ ਨੇ ਮੁੜ ਦੁਹਰਾਇਆ ਕਹਿਣ ਲੱਗਾ ਮਾਂ ਕਦੀ ਤੂੰ ਮੇਰੀ ਤਹਿ ਥੱਲੇ ਨਿਗਾਹ ਮਾਰ ਸਕੇ ਇੱਥੇ ਤੇਰੇ ਸਿਕੰਦਰ ਵਰਗੇ ਕਈ ਸਿਕੰਦਰ ਮੌਜੂਦ ਨੇ। ਇੱਕ ਖਿਆਲ ਕਰਿਓ ਬਾਬਾ ਫਰੀਦ ਨੇ ਵੀ ਉਹ ਗੱਲ ਆਖੀ ਮੰਡਪ ਮਾੜੀਆਂ ਸਾਰੇ ਦੇ ਵੀ ਗਏ ਪੂਰਾ ਸੌਦਾ ਕਰ ਗਏ ਗੋਰੀ ਆਏ ਪਏ ਆਖਰ ਕਮਰਿਆਂ ਵਿੱਚ ਆ ਕੇ ਇੰਨੀ ਕੁ ਥਾਂ ਮਿਲੀ। ਬਾਬਾ ਕਬੀਰ ਨੇ ਵੀ ਇਹੋ ਗੱਲ ਆਖ ਦਿੱਤੀ ਕਹਿਣ ਲੱਗੇ ਕਬੀਰ ਗਰਬ ਨਾ ਕੀਜੀਏ ਵੱਡੀ ਬਿਲਡਿੰਗ ਉੱਚੇ ਮਹੱਲਾਂ ਵਿੱਚ ਵੇਖ ਕੇ ਕਿਤੇ ਹੰਕਾਰ ਵਿੱਚ ਨਾ ਆ ਜਾਏ ਕਿਉਂਕਿ ਮਨੁੱਖ ਨੂੰ
ਜਿਹੜੀ ਗਰਭ ਦੀ ਹੰਕਾਰ ਦੀ ਜਿਹੜੀ ਚੀਜ਼ ਹੈ ਉਹ ਦੋ ਤਿੰਨ ਛੇ ਚਾਰ ਚੀਜ਼ਾਂ ਦਾ ਲਿਸਟ ਬਾਬਾ ਕਬੀਰ ਜੀ ਨੇ ਨਾਲ ਨਾਲ ਹੀ ਦੇ ਦਿੱਤੀ ਹੈ ਕਿਉਂਕਿ ਲਗਾਤਾਰ ਇਹ ਸਬਜੈਕਟ ਗਰਭ 'ਤੇ ਚੱਲ ਰਿਹਾ ਹੈ। ਬਾਬਾ ਕਬੀਰ ਜੀ ਕਹਿੰਦੇ ਨੇ ਮੈਂ ਇਹ ਗੱਲ ਸਮਝਾਉਣਾ ਚਾਹੁੰਦਾ ਜਾਂ ਮਨੁੱਖ ਨੂੰ ਆਪਣੀ ਸੰਪਦਾ 'ਤੇ ਆਪਣੀਆਂ ਮਹਾਲ ਮਾੜੀਆਂ 'ਤੇ ਗਰਭ ਹੁੰਦਾ ਹੈ ਜਾਂ ਆਪਣੀ ਖੂਬਸੂਰਤੀ ਆਪਣੇ ਤਨ ਦੀ ਸਰੀਰ ਦੀ ਬਲਵੰਤਾ 'ਤੇ ਅਭਿਮਾਨ ਹੁੰਦਾ ਹੈ ਉਹ ਵੀ ਗਰਭ ਹੈ ਕਿ ਮੇਰੇ ਵਰਗਾ ਬਾਜ਼ੂ ਬਲ ਵਾਲਾ ਕੋਈ ਨਹੀਂ ਕਰ ਪਰਬਤ ਪੰਖ ਇਹ ਲੈ ਨਾ ਹਿਲੇ ਕੇ ਸ਼ਾਇਰ ਨੇ ਵੀ ਕਹਿ ਦਿੱਤਾ ਨਾ ਕਵੀ ਨੇ ਵੀ ਕਹਿ ਦਿੱਤਾ ਉਹ ਵੀ ਹੰਕਾਰ ਹੈ ਜਿਹੜਾ ਗੁਰੂ ਨੂੰ ਪ੍ਰਵਾਨ ਨੇ ਜਿਹੜਾ ਆਖਦਾ ਵੀ ਖੰਭ ਲਾ ਕੇ ਪਰਬਤ ਵੀ ਹਿਲ ਜਾਣ ਪਰ ਮੈਂ ਨਹੀਂ ਹਿੱਲਾਂਗਾ ਮੇਰੇ ਕੋਲ ਇੰਨਾ ਬਾਜ਼ੂ ਹੁਣ ਦੇਖਣਾ ਇਹ ਹੈ ਕਿ ਕੁਝ ਬਾਜ਼ੂ ਬਲ ਵਾਲੇ ਹੰਕਾਰ ਵਾਲੇ ਨੇ ਜਾਂ ਕੁਝ ਦੌਲਤ ਵਾਲੇ ਹੰਕਾਰ ਵਾਲੇ ਨੇ ਵੱਖ ਵੱਖ ਕਿਸਮ ਦਾ ਹੰਕਾਰ ਹੈ ਤੇ ਇਹੋ ਹੀ ਗੱਲ ਬਾਬਾ ਕਬੀਰ ਜੀ ਨੇ ਇਸ ਲਿਸਟ ਵਿੱਚ ਫਰਮਾ ਦਿੱਤੀ ਇਹਦੇ 'ਚ ਇਹ ਲਫ਼ਜ਼ ਕਹੇ ਇਸ ਉੱਚੇ ਮਹੱਲ ਵਿੱਚ ਕਿੰਨੀ ਕੁ ਦੇਰ ਰਹੇਗਾ ਕਦੇ ਇਹਦੀਆਂ ਨੀਹਾਂ ਵਾਂਗੂ ਕਬਰ ਪੁੱਟ ਕੇ ਤੈਨੂੰ ਉਹਦੇ ਵਿੱਚ ਦਫਨਾ ਦਿੱਤਾ ਜਾਏਗਾ ਤੇਰੇ ਉੱਪਰ ਇਹ ਮਹੱਲ ਨਹੀਂ ਕਾਂ ਜੰਮੇਗਾ ਕਾਂ ਪੈਦਾ ਹੋਵੇਗਾ ਕਬਰਾਂ ਕਾਂ ਹੁੰਦਾ ਕਹਿ ਲੈ ਅੱਜ ਕਾਲ ਅੱਜ ਵੀ ਕਾਲ ਉਸ ਦਿਨ ਦੀ ਉਡੀਕ ਕਰ ਤੇਰੀ ਜ਼ਿੰਦਗੀ ਦੇ ਕਰਮ ਜਿਹੜੇ ਗ੍ਰਹਿ ਬਾਲੂ ਨੀਰ ਬਹਾਵਣੇ ਵਾਂਗੂ ਵਿਅਰਥ ਜਾ ਰਹੇ ਨੇ ਤੈਨੂੰ ਉਹਨਾਂ ਕਰਮਾਂ ਦੇ ਹਿਸਾਬ ਦੇਣ ਲੱਗਿਆ ਪਰੇਸ਼ਾਨੀ ਨਾ ਹੋਵੇ ਸਮਝਾਉਣਾ ਇਸ ਲਈ ਚਾਹੁੰਦੇ ਇਸ ਲਈ ਇਸ ਗੱਲ ਦਾ ਹੰਕਾਰ ਨਾ ਕਰ ਕਰਕੇ ਮਹਾਲ ਮਾੜੀਆਂ ਮੇਰੀਆਂ ਨੇ ਫਿਰ ਕਹਿੰਦੇ ਨੇ ਅਗਲੇ ਪਾਸੇ ਇਹ ਵੀ ਨਾ ਵੇਖ ਦੂਜੇ ਦੀ ਕੱਖਾਂ ਦੀ ਕੁੱਲੀ ਮਹਾਲ ਮਾੜੀਆਂ ਤੈਨੂੰ ਤਾਂ ਹੀ ਹੰਕਾਰ ਵਿੱਚ ਲਿਆਉਂਦੀਆਂ ਨੇ ਜੇ ਤੈਨੂੰ ਦੂਜੇ ਦੀ ਕੱਖਾਂ ਦੀ ਕੁੱਲੀ ਦਿਸਦੀ ਹੋਵੇ ਤੈਨੂੰ ਆਪਣੀ ਅਮੀਰੀ ਦਾ ਹੰਕਾਰ ਗਰਬ ਤਾਂ ਹੀ ਪੈਦਾ ਹੁੰਦਾ ਜੇ ਤੈਨੂੰ ਕਿਸੇ ਦੀ ਗਰੀਬੀ ਦਿਸਦੀ ਗਰੀਬੀ ਦਿਸਦੀ ਅਗਲੀ ਹੁਣ ਬਾਬਾ ਕਬੀਰ ਜੀ ਦੀ ਸਲੋਕ ਦੀ ਲਾਈਨ ਪੜ੍ਹੋ ਉਹਦੇ 'ਚ ਬੜੀ ਵੱਡੀ ਗੰਭੀਰ ਚੇਤਾਵਨੀ ਦਿੱਤੀ ਨੇ ਕਹਿਣ ਲੱਗੇ ਗਰੀਬ ਨੂੰ ਵੇਖ ਕੇ ਆਪਣੀ ਅਮੀਰੀ ਵੇਖ ਕੇ ਕਿਤੇ ਠੱਠਾ ਹਾਸਾ ਮਜ਼ਾਕ ਕਰਕੇ ਨਾ ਲੰਘ ਜਾਏ ਅਕਸਰ ਹੁੰਦਾ ਬਾਬਾ ਰਾਮਦਾਸ ਜੀ ਨੇ ਵੀ ਇੱਕ ਗੱਲ ਬੜੀ ਖੂਬਸੂਰਤ ਆਖੀ ਇਹ ਬਿਲਕੁਲ ਇਹਨਾਂ ਲਫ਼ਜ਼ਾਂ ਵਿੱਚ ਆਖੀ ਕਹਿਣ ਲੱਗੀ ਦਾਰਦ ਦੇਖ ਸਭ ਕੋ ਹੱਸੇ ਐਸੀ ਦਸ਼ਾ ਹਮਾਰੀ ਕਹਿਣ ਲੱਗੀ ਮੇਰੀ ਗਰੀਬੀ ਮੇਰਾ ਦਲਿੱਦਰ ਦਰਦ ਕਹਿੰਦੇ ਨੇ ਦਲਿੱਦਰ ਨੂੰ ਦਲਿੱਦਰ ਦਾ ਦੂਜਾ ਅਰਥ ਹੈ ਗਰੀਬੀ ਬਾਬਾ ਰਾਮਦਾਸ ਕਹਿੰਦੇ ਦਾਰਿਦ ਦੇਖ ਸਭ ਕੋ ਹੱਸੈ ਐਸੀ ਦਸ਼ਾ ਹਮਾਰੀ ਕਹਿਣ ਲੱਗੇ ਮੇਰੀ ਹਾਲਤ ਇਹ ਸੀ ਕਿ ਮੇਰੀ ਗਰੀਬੀ ਦਲਿੱਦਰ ਨੂੰ ਵੇਖ ਕੇ ਲੋਕ ਕੋਲੋਂ ਹੱਸ ਕੇ ਲੰਘ ਜਾਂਦੇ ਸਨ ਆਪਣੇ ਆਪ ਨੂੰ ਭਗਤ ਪੁਆਉਂਦਾ ਜੁੱਤੀਆਂ ਪਿਆ ਕੱਢਦਾ ਰੋਟੀ ਪੂਰੀ ਨਹੀਂ ਹੁੰਦੀ ਤਨ ਦੇ ਕੱਪੜੇ ਫਟੇ ਹੋਏ
कह लगे पलिया वेखी किसे गरीब नू वेख के हस के ना तो लंघ जाई पता नहीं कल तेरी कितने तेरी तेरा कल दा जीवन कितने चला जाना। बाबा फरीद जी की चेतावनी गरीब नू वेख के हस के ना लंघ जाए आम जीवन की चेतावनी हर एक नू समझन वाली रंक ना हसिया कोई किसे गरीब नू वेख के मजाक करके हस के ना लंघ जाए। चेतावनी की दिंदे ने कहंदे ने अजहो सुनाओ समुंदर में जेड़ा तेरा जीवन बाकी है ना पता नहीं किन्नी देर है समझ लै भी तेरी जीवन दी नैया अजे समुंदर विच है अजे मौत दा किनारा नहीं आया ते इस समुंदर विच पता नहीं किस वेले बदले हुए हालातां दी छल उठ नहीं है बदले हुए हालातां दी कोई कांग आउणी है कोई लहर उठनी है तेरी नैया भी पुठी हो सकती है। अज तू अमीर है कल गरीब हो सकता है और बड़े संसार अंदर तुसी एहो जे लोग अपने जीवन विच देखे होंगे जीवन में देखे हो गुरु ने तो बाणी में आवाज ही दी ना कि नदरों पुठी जे करे सुल्ताना का करें जो उनकी मर्जी हुई बड़े बड़े वड्डे बादशाह जेड़े सन सुल्तान जेड़े सन वो काई बन गए राजा सर्व मित नहीं रहने तेरी हस्ते हो जाए सो रोत आवे दोवत जो बस तो होए होए सो उजर उजर होए सो बस जल ते थल कर थल ते कुआ कूप ते मेर करावे धरती ते आकाश चढ़ावे चढ़े आकाश गिरावे भिखारी ते राज करावे राजा ते भिखारी। साडे जीवन विच बल्कि कि अनेकां दे जीवन विच कदी वो अपनी जीवन की कहानी फिल्म नू देखन ते एहो जे सीन उन्हां अखां नाल देखे होणगे कि उन्हां दे देखदियां देखदियां वो लोग जिहड़े कल दे बादशाह सन अज दे भिखारी हो गए। गुरु ने तो केवल चेतावनी दित्ती बाबा कबीर ने तो केवल चेतावनी ते इसलिए चेतावनी दित्ती कि वेखी किते अज दी अपनी अमीरी ते हों विच आ के गर्भ विच आ के किसे गरीब नू हस के ना लंघ जाई कल दा पता नहीं तेरा कल क्यों जाऊना है। बाबा कबीर कह रहे हैं कबीर गर्भ ना समुद्र विच है पता नहीं किनारे लगन तो पहला पहला की हो जाना है इसलिए मेरा आज ते ना जीव कल दा भी ख्याल करे कह लगे आज हो सुनाओ समुद्र
ਉੱਪਰ ਵੇਖੀ ਕਿਸੇ ਦੇ ਹੁਕਮ ਵਿੱਚ ਹੈ ਇਹ ਵਡਿਆਈ ਜਿਹੜੀ ਅੱਜ ਤੇਰੇ ਕੋਲ ਹੈ ਜੇ ਉੱਪਰ ਦੇਖੇਗਾ ਤੈਨੂੰ ਪਤਾ ਲੱਗੇਗਾ ਤੇਰੀ ਆਪਣੀ ਨਹੀਂ ਹੁਕਮੀ ਹੋਵਣ ਜੀ ਹੁਕਮ ਮਿਲੇ ਵਡਿਆਈ ਜਦੋਂ ਹੁਕਮ ਮਿਲੇ ਵਡਿਆਈ ਦੁਨੀਆਂ ਦਾ ਹਰ ਸੁੱਖ ਕਿਸੇ ਦੇ ਹੁਕਮ ਵਿੱਚ ਸਮਝੇਗਾ ਇਹ ਮਹਾਲ ਮਾੜੀਆਂ ਮੈਨੂੰ ਕਿਸੇ ਦੇ ਹੁਕਮ ਵਿੱਚ ਨੇ ਮੈਨੂੰ ਰਹਿਣ ਲਈ ਮਿਲੀਆਂ ਨੇ ਮੈਨੂੰ ਸਰੀਰ ਰਿਸ਼ਟ ਪੁਸ਼ਟ ਕਿਸੇ ਦੇ ਹੁਕਮ ਵਿੱਚ ਹੈ ਤੰਦਰੁਸਤੀ ਮੈਨੂੰ ਕਿਸੇ ਦੀ ਰਹਿਮਤ ਵਿੱਚ ਮਿਲੀ ਹੈ ਜਦੋਂ ਕਿਸੇ ਕੋਲੋਂ ਮਿਲੀ ਵੇਖੇਗਾ ਫਿਰ ਤੂੰ ਉਹ ਆਪਣੇ ਉੱਪਰ ਦੇਖੇਗਾ ਵੀ ਮੇਰੇ ਉੱਪਰ ਕੋਈ ਹੈ ਅਤੇ ਨਹੀਂ ਤਾਂ ਸਭ ਨੂੰ ਥੱਲੇ ਹੀ ਦੇਖੇਗਾ ਮੇਰੇ ਉੱਪਰ ਕੋਈ ਨਹੀਂ ਬਸ ਉਹ ਗਰਬ ਹੈ ਕਿ ਜਿੱਥੇ ਇਹ ਹੋ ਜਾਏ ਕਿ ਸਭ ਤੋਂ ਉੱਪਰ ਮੈਂ ਹਾਂ ਇਸੇ ਦਾ ਨਾਂ ਗਰਬ ਹੈ ਅਤੇ ਗੁਰੂ ਤੈਨੂੰ ਇਹ ਚੇਤਾਵਨੀ ਦਿੰਦਾ ਹੈ ਐਸਾ ਗਰਬ ਬੁਰਾ ਸੰਸਾਰੇ ਜਿਸ ਗੁਰ ਮਿਲੇ ਤਿਸ ਗਰਬ ਨਿਵਾਰੇ ਇਹਨਾਂ ਸ਼ਬਦਾਂ ਨਾਲ ਖਾਂਦਾ ਜਾ ਚੇਖਾਂ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।